ਸਾਨੂੰ ਪਿਆਰ ਭਰੇ ਸਤਿ ਸ਼੍ਰੀ ਅਕਾਲ ਦੋਸਤੋ, ਗੱਲ ਕਰਨ ਜਾ ਰਹੇ ਸਿੱਧੂ ਮੂਸੇਵਾਲੇ ਨਾਲ। ਦੋਸਤੋ ਗੱਲ ਹੋਏਗੀ ਬਾਲੀਵੁੱਡ ਦੇ ਬਾਦਸ਼ਾਹ ਕਿੰਗ ਖਾਨ ਦੀ। ਤੁਹਾਨੂੰ ਦੱਸ ਰਹੇ ਦੋਸਤੋ, ਸ਼ਾਹਰੁਖ ਖਾਨ ਦੀ ਫਿਲਮ ਦਾ ਟੀਜ਼ਰ ਰਿਲੀਜ਼ ਹੋਇਆ ਜਿਹਦਾ ਨਾਮ ਹੈ ਜਵਾਨ, ਤੇ ਫਿਲਮ ਛੇਤੀ ਹੀ ਰਿਲੀਜ਼ ਹੋਣੀ ਹੈ। ਇਸੇ ਮੌਕੇ ਤੁਹਾਨੂੰ ਵੀ ਦੱਸ ਰਹੇ ਦੋਸਤੋ, ਟੀਜ਼ਰ ਰਿਲੀਜ਼ ਹੁੰਦੇ ਇਸ ਫਿਲਮ ਨੂੰ 3-4 ਘੰਟੇ ਦੇ ਵਿੱਚ ਹੀ ਦੋਸਤੋ 10 million ਦੇ ਕਰੀਬ ਵਿਊਜ਼ ਹੋਣ ਵਾਲੇ ਨੇ। ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਸ਼ਾਹਰੁਖ ਖਾਨ ਦੀ ਫਿਲਮ ਦਾ ਇਹ ਟੀਜ਼ਰ। ਉੱਥੇ ਦੋਸਤੋ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਕਿੰਗ ਸਿੱਧੂ ਮੂਸੇਵਾਲੇ ਦਾ ਗਾਣਾ ਜਿਹੜਾ ਰਿਲੀਜ਼ ਹੋਇਆ ਸੀ ਜਿਹਦਾ ਨਾਮ ਸੀ ਚੋਰਨੀ, ਇੱਕ ਦਿਨ ਦੇ ਵਿੱਚ 10 million ਵਿਊਜ਼ ਕਰੋਸ ਕਰ ਚੁੱਕਾ ਹੈ। ਜੀ ਹਾਂ ਦੋਸਤੋ, ਹਜੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਿੱਧੂ ਮੂਸੇਵਾਲੇ ਦਾ ਰੁਤਬਾ ਜਿਹੜਾ ਇੰਨਾ ਕਾਇਮ ਹੈ ਕਿ ਪਹਿਲੇ ਘੰਟੇ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਗਾਣੇ ਨੂੰ 2 million ਵਿਊਜ਼ ਕਰੋਸ ਹੋ ਗਏ ਸੀ। ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਰੁਤਬਾ ਹੈਗਾ ਪੰਜਾਬੀ ਮਿਊਜ਼ਿਕ ਇੰਡਸਟਰੀ 'ਤੇ ਹਜੇ ਤੱਕ ਕਿਵੇਂ ਕਾਇਮ ਬਣਿਆ ਹੋਇਆ। ਬਾਕੀ ਦੋਸਤੋ ਗੱਲ ਕਰ ਰਹੇ ਹਾਂ ਏਬੀ ਢਿੱਲੋਂ ਦੀ। ਇਸੇ ਹਫ਼ਤੇ ਵਿੱਚ ਏਬੀ ਢਿੱਲੋਂ ਗਾਣਾ ਰਿਲੀਜ਼ ਕਰਨ ਜਾ ਰਹੇ ਨੇ। ਆਪਣੇ ਸੋਸ਼ਲ ਮੀਡੀਆ 'ਤੇ ਉਹਨਾਂ ਨੇ ਇਹ ਜਾਣਕਾਰੀ ਦੇ ਦਿੱਤੀ ਹੈ ਕਿ ਉਹ ਗਾਣਾ ਰਿਲੀਜ਼ ਕਰਨਗੇ ਇਸੇ ਹਫ਼ਤੇ। ਹੁਣ ਇਹ ਗਾਣਾ ਕਿਵੇਂ ਦਾ ਹੋਏਗਾ ਇਹਦੇ ਬਾਰੇ ਜਾਣਕਾਰੀ ਏਬੀ ਢਿੱਲੋਂ ਛੇਤੀ ਹੀ ਦੇਣਗੇ। ਬਾਕੀ ਦੋਸਤੋ ਕਰਨ ਔਜਲਾ ਦੀ ਐਲਬਮ ਬਾਰੇ ਛੇਤੀ ਹੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਏਗੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੇਟ ਕੀਤੀ ਜਾ ਰਹੀ ਹੈ ਕਰਨ ਔਜਲਾ ਦੀ ਐਲਬਮ ਦੇ ਪੋਸਟਰ ਦੀ ਅਤੇ ਨਾਲੇ ਹੀ ਰਿਲੀਜ਼ ਡੇਟ ਦੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਸਤੋ। ਮਿਲਦੇ ਹਾਂ ਹੋਰ ਅਪਡੇਟਸ ਨਾਲ। ਧੰਨਵਾਦ।